तो मैं सबसे पहले निवेदन करूंगा कि हमारे बीच में आदरणीय श्री सरदार रमनीत विट्टू की जो है आए हुए हैं, उनको सम्मानित करेंगी हमारी जिला अध्यापक की टीम। भारत माता की जय। भारतीय जनता पार्टी जिंदाबाद। भारतीय जनता पार्टी जिला अध्यापक के अध्यक्ष श्री रजय इस्तेमाल जी उनको भी सम्मानित करेंगे। भारतीय जनता पार्टी हिमाचल सेल दी आज दी इस मीटिंग दे विच मंच से हाजिर साढ़े सब दे बहुत ही सत्कारयोग नैतिक टैटिक जिला प्रधान श्री रजनीश धीमान जी उन्हां दे नाल लुधियाना तो चुनाव लड़ रहे सरदार रणजीत सिंह बिट्टू जी साढ़े दी अज दी इस बैठक च साढ़े विशेष अतिथि MLA श्री रजिंदर राणा जी, MLA श्री इंद्रदत्त लखनपाल जी, उन्होंने नाल हिमाचल तो आए हुए उन्होंने सारे ही साथी हिमाचल सेल की टीम के सामने बैठे हुए हिमाचल तो लुधियाना दे विच कम कर रहे अपना व्यापार चला रहे सारे ही सत्कारयोग साथियों साथियों मैं 2 मिनट दे विच अपनी गल खत्म करनी है। असी सब हिमाचल तो इत्थे आए हिमाचल दे असी निवासी ते लुधियाना नूं असी अपनी कर्म भूमि बनाया। साडी कुछ लोगों की पहली पीढ़ी है और कुछ लोगों की दूसरी पीढ़ी है। साडी पहली पीढ़ी का जो लोग आए उन्होंने अपनी मेहनत अपनी ईमानदारी और अपनी लगन के नाल लुधियाना दे विच एक ऐसा मुकाम हासिल किया कि अज लुधियाना के अंदर हिमाचल के लोग वड्डे कारोबार के उपर वड्डे इंडस्ट्रीज वड्डे एजुकेशन और वड्डे अहुदियां दे उत्ते सरकारी डिपार्टमेंट दे विच काम करते हैं। कोई समा हुंदा सी तां हिमाचल तो जिस वेले कोई व्यक्ति लुधियाने दे विच आंदा सी तां ओह किसी हलवाई की दुकान ते किसी फैक्ट्री दे विच या किसी छोटे काम दे विच काम करके शुरुआत करता सी, पर अज हिमाचल तो वो एजुकेशन लाइन दे ऐसे लोग आ रहे हैं कि लुधियाने दे विच जिन्ने भी अज वड्डे स्कूल है पब्लिक स्कूल है उन्हां सब स्कूलों दे विच जे असीं ध्यान करिए मैथ और साइंस का टीचर हिमाचल का होएगा। ये हिमाचल की तरक्की का टीचर बन है। साथियों बहुता कुछ नहीं कहना, लुधियाने तो सरदार रवनीत सिंह बिट्टू जी चुनाव लड़ रहे हैं। मैं समझदा कि असीं सब पार्टी के पुराने कार्यकर्ता हाँ, लगभग 25-28 साल बाद लुधियाने तो भारतीय जनता पार्टी कला चुनाव लड़ रही है और पहली बार साडा कैंडिडेट 25 साल बाद लुधियाने तो चुनाव लड़ रहा है। इस तो पहलों श्री सतपाल गुसाई जी शायद 1996 चुनाव लड़े सी। साथियों ये चुनाव इस करके भी बड़ा महत्वपूर्ण है कि ये चुनाव जीत के जाएंगे तो लुधियाने का नाम होएगा, लुधियाने की डिवेलपमेंट होएगी। उसके नाल नाल खुदा ना करे कभी दोबारा तो समझौते की गल चले तो यह सीट कित हो जाए, यह सीट परमानेंट भारतीय जनता पार्टी को रवे वास्ते सरदार रणजीत सिंह बिट्टू जी का लुधियाने को जीत के जाना बहुत जरूरी है। और एक इस वेले साढ़े को 2-3 गल खास है, प्रधानमंत्री मोदी जी का योग नेतृत्व है। मैं समझता ऐसा ना पहलों कभी होया ना आने वाले समय होएगा, जैसी लहर मोदी जी के नाम की इस वेले लुधियाने चल रही है।
ਦੂਸਰਾ ਉਹਦੇ ਨਾਲ ਨਾਲ ਮੇਰੇ ਤੋਂ ਪਹਿਲੇ ਬੋਲਦੇ ਹੋਏ ਰਜਿੰਦਰ ਰਾਣਾ ਜੀ ਨੇ ਔਰ ਇੰਦਰ ਲਖਨਪਾਲ ਜੀ ਨੇ ਵੀ ਜ਼ਿਕਰ ਕੀਤਾ ਰਾਮ ਮੰਦਿਰ ਦਾ, ਕਿ ਕੈਸੀ ਪੀੜਾ ਸਾਨੂੰ ਹਿਮਾਚਲ ਦੇ ਵਿੱਚ ਬੈਠੇ ਹੋਈ ਜਿਸ ਵੇਲੇ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਨੇ ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਦੇ ਕਾਰਜਕ੍ਰਮ ਸਾਨੂੰ ਜਾਣ ਤੋਂ ਮਨਾ ਕੀਤਾ। ਐਸੇ ਹੀ ਭਾਵ ਸਰਦਾਰ ਵਨੀਤ ਸਿੰਘ ਬਿੱਟੂ ਜੀ ਦੇ ਵੀ ਹੈ, ਜਿਹੜੇ ਉਹ ਕਾਂਗਰਸ ਤੋਂ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਹੈ। ਤਾਂ ਉਸ ਰਾਮ ਲਹਿਰ ਦੀ ਐਸੀ ਜ਼ੋਰਦਾਰ ਆਂਧੀ ਹੈ ਲੁਧਿਆਣੇ ਦੇ ਅੰਦਰ ਕਿ ਜਿਸ ਦਿਨ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਸੀ ਉਸ ਦਿਨ ਮੈਨੂੰ ਕਿਸੇ ਵੀ ਮੰਦਿਰ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਕੋਈ ਐਸਾ ਵਿਅਕਤੀ ਨਹੀਂ ਮਿਲਿਆ। ਕਿਚੂ ਨਗਰ ਰਾਮ ਦਰਬਾਰ ਮੰਦਿਰ ਹੈ, ਪੋਸ਼ ਏਰੀਆ ਹੈ, ਔਰ ਜਿਸ ਵੇਲੇ ਅਸੀਂ ਉੱਥੇ ਕਾਰਜਕ੍ਰਮ ਕੀਤਾ ਤਾਂ 1000 ਦੇ ਲਗਭਗ ਸੰਖਿਆ ਸੀ, ਅਤੇ ਬਾਅਦ 'ਚੋਂ ਮੈਨੂੰ ਉੱਥੇ ਪੁਜਾਰੀ ਜੀ ਨੇ ਕਿਹਾ ਕਿ ਐਸੇ ਐਸੇ ਲੋਕਾਂ ਨੂੰ ਅੱਜ ਅਸੀਂ ਮੰਦਿਰ 'ਚ ਦੇਖਿਆ ਹੈ ਜਿਹੜੇ ਕਦੇ ਵੀ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲੇ। ਤਾਂ ਐਸੇ ਲੋਕ ਵੀ ਉਸ ਦਿਨ ਆਏ ਹੈ। ਰਾਮ ਲਹਿਰ ਹੈ, ਪ੍ਰਧਾਨ ਮੰਤਰੀ ਮੋਦੀ ਜੀ ਦਾ ਯੋਗ ਨੇਤਰਤਵ ਹੈ, ਅਤੇ ਅਸੀਂ ਸਭ ਦੀ ਸਾਡੀ ਸਭ ਦੀ ਡਿਊਟੀ ਹੈ ਕਿ ਲਗਭਗ 1.5 ਲੱਖ ਹਿਮਾਚਲੀ ਵੋਟ ਹੈ ਲੁਧਿਆਣੇ ਦੇ ਅੰਦਰ। ਮੈਂ 10 ਦਿਨ ਪਹਿਲਾਂ ਮੈਨੂੰ ਕਿਸੰਗ ਦੇ ਅਧਿਕਾਰੀ ਨਾਲ ਮਿਲਣਾ ਹੋਇਆ, ਉਹ ਕਹਿੰਦੇ ਵੀ ਕਿੱਥਾਂ ਚੱਲ ਰਿਹਾ ਚੁਣਾਵ। ਮੈਂ ਕਿਹਾ ਜੀ ਹਜੇ ਡਿਊਟੀਆਂ ਲੱਗ ਰਹੀਆਂ, ਅਤੇ ਮੈਨੂੰ ਉਹਨਾਂ ਨੇ ਡਿਊਟੀ ਲਾਈ, ਕਹਿੰਦੇ ਤੁਸੀਂ ਸੰਪਰਕ ਅਭਿਆਨ ਸ਼ੁਰੂ ਕਰੋ। ਮੈਂ ਸੰਪਰਕ ਸਟਾਰਟ ਕੀਤਾ। ਮੈਂ ਰੋਜ਼ ਰਾਤ ਨੂੰ ਸ਼ਾਮ ਨੂੰ 4 ਵਜੇ ਤੋਂ 9 ਵਜੇ ਤੱਕ, ਸਵੇਰੇ 9:30 ਤੋਂ 11 ਵਜੇ ਤੱਕ ਲੋਕਾਂ ਦੇ ਘਰਾਂ ਜਾਂਦਾ। ਮੈਂ ਤੁਹਾਨੂੰ ਆਪਣਾ ਅਨੁਭਵ ਦੱਸ ਰਿਹਾ ਕਿ ਲੋਕ ਵੋਟ ਪਾਉਣ ਨੂੰ ਤਿਆਰ ਹੈ, ਪਰ ਕਿਤੇ ਨਾ ਕਿਤੇ ਸਾਨੂੰ ਉਹ ਕੁੰਡਾ ਖੜਕਾਉਣਾ ਪਏਗਾ 1.5 ਲੱਖ ਵੋਟ ਨੂੰ ਕੋਲ ਕਰਾਉਣ ਵਾਸਤੇ। ਮੈਂ ਸਮਝਦਾ ਅਸੀਂ ਸਭ ਕਾਰੋਬਾਰ ਕਰਨ ਵਾਲੇ ਹਾਂ, ਨੌਕਰੀਆਂ ਕਰਨ ਵਾਲੇ ਹਾਂ, ਪਰ ਸ਼ਾਮ ਨੂੰ 4 ਘੰਟੇ ਦਾ ਸਮਾਂ ਅਸੀਂ ਸਭ ਆਪਣੇ ਨੇੜੇ ਦੇ ਪਰਿਵਾਰਾਂ ਨੂੰ ਮਿਲਣ ਦੇ ਵਿੱਚ ਲਗਾਈਏ। ਔਰ ਉਹਦੇ ਨਾਲ ਨਾਲ ਜੋ ਕਮੀ ਮੈਂ ਛੱਡਤੀ ਕਿ ਸਾਡੇ ਵਿੱਚ ਜੋ ਹਿਮਾਚਲ ਤੋਂ ਸੁਨੇਹਾ ਲੈ ਕੇ ਆਏ ਹੈ ਕਿ ਅਸੀਂ ਸਭ ਹਿਮਾਚਲੀ ਹਾਂ, ਹਿਮਾਚਲ ਦੇ ਵਿੱਚ ਦੁਬਾਰਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ ਔਰ ਲੋਕ ਸਭਾ ਦੀਆਂ 4 ਦੀਆਂ 4 ਸੀਟਾਂ ਜਿੱਤ ਕੇ ਅਸੀਂ ਉੱਥੋਂ ਭੇਜੀਏ, MP ਭੇਜੀਏ, ਤਾਂ ਉਹਦੇ ਵਾਸਤੇ ਵੀ ਅਸੀਂ ਸਭ ਜੋ ਹਿਮਾਚਲ ਦੇ ਲੋਕ ਇੱਥੇ ਰਹਿੰਦੇ ਹੈ ਉਹਨਾਂ ਨੂੰ ਆਗਰਾ ਕਰੀਏ ਕਿ ਹਿਮਾਚਲ ਦੇ ਅੰਦਰ ਵੀ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਨੂੰ, ਆਪਣੇ ਪਰਿਵਾਰਜਨਾਂ ਨੂੰ ਟੈਲੀਫੋਨ ਦੇ ਉੱਤੇ ਇਹ ਕਹੀਏ ਕਿ ਅਸੀਂ ਸਭ ਭਾਰਤੀ ਜਨਤਾ ਪਾਰਟੀ ਕਮਲ ਦਾ ਫੁੱਲ ਜਲਾਈਏ। ਇਹੀ ਆਸ ਕਰਦਾ ਹੋਇਆ, ਸਮਾਂ ਬਹੁਤ ਘੱਟ ਹੈ, ਗੱਲਾਂ ਹੋਰ ਬਹੁਤਾਂ ਕਰਨ ਵਾਲੀਆਂ, ਆਪਣੀ ਗੱਲ ਨੂੰ ਸਮਾਪਤ ਕਰਦਾ। ਜੈ ਹਿੰਦ, ਜੈ ਭਾਰਤ, ਜੈ ਹਿਮਾਚਲ। ਮੈਂ ਹੁਣ ਬੇਨਤੀ ਕਰਦਾ ਹਾਂ ਸਰਦਾਰ ਨਵਨੀਤ ਸਿੰਘ ਬਿੱਟੂ ਜੀ, ਜੋ ਕਿ ਆਪਣੇ ਸਰਬੰਧ ਨਾਲ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ, ਸਾਡੇ ਕਮਾਨ ਸਾਹਿਬ ਜਿਨ੍ਹਾਂ ਦੀ ਬਹੁਤ ਹੀ, ਮੈਂ ਸਮਝਦਾ ਲੁਧਿਆਣੇ 'ਚ BJP ਨੂੰ ਇਸ ਤਰੀਕੇ ਨਾਲ ਸਜਾਉਣਾ ਬੜਾ ਔਖਾ ਕੰਮ ਹੁੰਦਾ ਹੈ, ਕਿਉਂਕਿ ਇਸ ਵਾਰ ਪਹਿਲੀ ਵਾਰ BJP ਇਲੈਕਸ਼ਨ ਲੜ ਰਹੀ ਹੈ। ਮੇਰੇ ਬਹੁਤ ਹੀ ਪਰਿਵਾਰਿਕ ਸੰਬੰਧ ਅਤੇ ਮੈਂ ਨਿੱਜੀ ਤੌਰ 'ਤੇ, ਕਿਉਂਕਿ ਰਾਣਾ ਜੀ ਇੱਕ ਬਹੁਤ ਵੱਡੀ ਸ਼ਖਸੀਅਤ ਹੈ, ਇਹ ਐਵੇਂ ਨਹੀਂ ਵੀ ਮੈਂ ਇੱਥੇ ਬੋਲਦਾ ਕਹਿ ਰਿਹਾ, ਉਹਦੇ ਨਾਲ ਜਿਸ ਬੰਦੇ ਨੇ ਉਸ ਵੇਲੇ ਸਭ ਤੋਂ ਵੱਡੇ ਉਸ ਵੇਲੇ ਦੇ ਮੁੱਖ ਮੰਤਰੀ ਰਹੇ, ਮੁੱਖ ਮੰਤਰੀ ਦੇ ਕੈਂਡੀਡੇਟ, ਇਹ ਬਹੁਤ ਵੱਡੀ ਗੱਲ ਹੁੰਦੀ। ਅਤੇ ਆਮ ਇੱਕ ਘਰ ਦੇ ਨੌਜਵਾਨ ਨੇ ਉਹ ਇਲੈਕਸ਼ਨ ਜਿੱਤੀ, ਅਤੇ ਇਲੈਕਸ਼ਨ ਜਿੱਤਣ ਤੋਂ ਬਾਅਦ ਉਹ ਕਾਂਗਰਸ ਪਾਰਟੀ, ਅੱਜ ਮੈਂ ਮਾੜਾ ਨਹੀਂ ਕਹਿਣਾ ਚਾਹੁੰਦਾ ਸੀ ਕਾਂਗਰਸ 'ਚ ਸੀ, ਪਰ ਗੱਲ ਦੇਖੋ ਨਾ ਕਿਵੇਂ
ਫਰਕ ਕਿਵੇਂ ਪੈਂਦਾ ਜਾਂਦਾ, ਕਮਜ਼ੋਰੀ ਕਿਵੇਂ ਆਉਂਦੀ ਜਾਂਦੀ ਹੈ ਕਿਸੇ ਪਾਰਟੀ 'ਚ। ਇੱਕ ਪਾਸੇ ਤਾਂ ਇੱਕ ਇਨਸਾਨ ਧੂਮਲ ਸਾਹਿਬ ਦੇ ਖਿਲਾਫ ਟਿਕਟ ਦਿੱਤੀ ਜਾਂ ਇਲੈਕਸ਼ਨ ਲੜੇ, ਉਦੋਂ ਬਾਅਦ ਕਿਸੇ ਨੇ ਜਦੋਂ ਅਮਨਿਸਟਰੀ ਬਣਦੀਆਂ ਗੱਲਾਂ ਆਈਆਂ ਜਾਂ ਹੋਰ ਬਣਦੀਆਂ ਗੱਲਾਂ ਆਈਆਂ ਤੇ ਤੁਸੀਂ ਕੌਣ ਤੇ ਮੈਂ ਕੌਣ। ਤੇ ਇਸੇ ਚਲੋ ਪਰ ਪਰਮਾਤਮਾ ਹੀ ਕਰਾਉਂਦਾ ਹੈ, ਉਹਨੇ ਆਪ ਕਿੱਧਰ ਲੈ ਕੇ ਜਾਣਾ ਉਹ ਉਹ ਸਥਿਤੀਆਂ ਬਣਦੀਆਂ। ਤੇ ਉਸੇ ਤਰੀਕੇ ਨਾਲ ਜਦੋਂ ਇਹ ਮੀਡੀਆ 'ਚ ਰੋਜ਼ ਦੇਖਦੇ ਸੀ, ਕਿਉਂਕਿ ਫੈਸਲਾ ਕਰਨਾ ਬਹੁਤ ਔਖਾ ਹੁੰਦਾ, ਸੌਖੀ ਗੱਲ ਨਹੀਂ ਹੁੰਦੀ, ਅਤੇ ਲਖਨਪਾਲ ਸਾਹਿਬ ਬੈਠੇ ਨੇ, ਇਹਨਾਂ ਨੇ ਆਪਣੀਆਂ ਅਹੁਦੇ MLA-ship ਸਭ ਕੁਛ ਦਾਅ ਤੇ ਲਾ ਦਿੱਤਾ। ਇਹ ਇਕੱਲੀ ਇਹ ਨਹੀਂ ਹੈ, ਹਜੇ ਤਾਂ ਇਹਨਾਂ ਦੇ ਸਾਰਿਆਂ ਦੇ ਚਾਰ ਚਾਰ ਸਾਲ ਪਏ, ਕੋਈ ਕੋਰਟ 'ਚ ਚਲਾ ਗਿਆ, ਕੋਈ ਕੁਛ ਚਲਾ ਗਿਆ, ਕਿਉਂਕਿ ਜਦੋਂ ਸਰਕਾਰ ਹੁੰਦੀ ਹੈ ਸਪੀਕਰ ਉਹਨਾਂ ਦੇ ਹੁੰਦੇ ਆ, ਤੰਤਰ ਉਹਨਾਂ ਦਾ ਹੁੰਦਾ, ਅਤੇ ਉਹਦੇ ਖਿਲਾਫ ਖੜਨਾ ਮੈਂ ਸਮਝਦਾ ਬਹੁਤ ਔਖਾ ਕੰਮ ਹੁੰਦਾ। ਇੱਕ ਕੋਈ ਛੋਟੀ ਇੱਕ ਕੋਈ ਮਤਲਬ PM ਦੀ ਨੌਕਰੀ ਵੀ ਜੇ ਮੇਰੇ ਕੋਲ ਹੋਵੇ, ਉਹ ਇੱਕ ਦਿਨ ਪਹਿਲਾਂ ਰਿਟਾਇਰਮੈਂਟ ਨਹੀਂ ਲੈਂਦਾ। ਇਸ ਕਰਕੇ ਇਹ ਤਾਂ ਐਵੇਂ ਇੱਕ ਗੱਲਾਂ ਬਣ ਗਈਆਂ, ਪੋਲੀਟੀਕਲ ਬੰਦੇ ਮਾੜੇ ਵੀ ਬਹੁਤ ਨੇ। ਮੈਂ ਹੁਣੇ ਇੱਕ ਬਲੱਡ ਡੋਨੇਸ਼ਨ ਕੈਂਪ 'ਤੇ ਸੀ, ਉਹ ਕਿਸਾਨ ਆਪਣੇ ਕਰ ਰਹੇ ਸੀ, ਅਤੇ ਮੈਂ ਕਿਹਾ ਪੋਲੀਟੀਕਲ ਬੰਦਾ ਹਰ ਪਾਸੇ, ਤੁਸੀਂ ਵੀ ਬਹੁਤਾਂ ਨੇ ਪੋਲੀਟਿਕਸ ਜਗ੍ਹਾ ਲਈ ਆ ਅਤੇ ਅੱਗੇ ਲੈਣੀ ਆ, ਇੰਟਰਸਟ ਆ ਤੁਹਾਡਾ। ਪੋਲੀਟੀਕਲ ਬੰਦਾ ਸਭ ਕੁਛ ਕਰਦਾ ਸਮਾਜ ਲਈ, ਜੋ ਕੁਛ ਉਹ ਤੋਂ ਹੁੰਦਾ, ਪੈਸੇ, ਸਮਾਂ, ਤਾਕਤ, ਪਰਿਵਾਰ, ਸਭ ਕੁਛ ਉਹਦਾ ਖਰਾਬ ਹੋ ਜਾਂਦਾ। ਪਰ ਸਵਾਏ ਲੋਕ ਮਿੰਟ 'ਚ ਕਹਿ ਦਿੰਦੇ ਹਨ, ਇੱਕ ਸ਼ਬਦ ਕਹਿਣਾ ਹੁੰਦਾ, ਅਤੇ ਇਹ ਵੱਡੀਆਂ ਸ਼ਖਸੀਅਤਾਂ ਸਾਡੇ ਕੋਲ ਬਿਰਾਜਮਾਨ ਨੇ। ਮੈਂ ਆਪਣੇ ਵੱਲੋਂ, ਕਿਉਂਕਿ ਜਿਹੜਾ ਕੈਂਡੀਡੇਟ ਹੁੰਦਾ ਉਹਨੂੰ ਤਾਂ ਇਹ ਚੀਜ਼ਾਂ ਹਿੰਮਤ ਮਿਲਦੀ ਮਿਲਦੀ ਹੈ, ਪਰ ਇੱਕ ਗੱਲ ਮੈਂ ਹੋਰ ਆ ਕੇ ਦੇਖੀ ਹੈ, ਤੁਸੀਂ ਤਾਂ ਪੁਰਾਣੇ BJP ਦੇ, ਅਸੀਂ ਤਾਂ ਨਵੇਂ ਹਾਂ। ਸਾਡੇ ਪਹਿਲਾਂ ਮੈਂ ਨਾਂ ਲੈਦਾ, ਸਾਡੇ ਕ੍ਰਾਂਤੀ ਕੁਮਾਰ, ਸਾਡੇ ਡੋਗਰਾ ਸਾਹਿਬ, ਵਿਜੇ ਕੁਮਾਰ ਸ਼ਰਮਾ ਜੀ, ਸ਼ਾਮ ਲਾਲ ਡੋਗਰਾ ਸਾਹਿਬ, ਮੁਦਗਿਲ ਸਾਹਿਬ ਦਾ ਕਿਉਂਕਿ ਇਹ ਪ੍ਰਭਾਰੀ ਨੇ ਸਾਡੇ, ਅਮਿਤ ਡੋਗਰਾ ਜੀ ਸਾਡੇ ਸੈਕਟਰੀ ਨੇ BJP ਸਾਡੇ ਪੰਜਾਬ ਦੇ, ਸ਼ਾਮ ਲਾਲ ਫੌਜੀ ਸਾਹਿਬ, ਅਤੇ ਸਾਰੇ ਜਿਹਦਾ ਕੋਈ ਨਾਂ ਰਹਿ ਗਿਆ ਹੋਵੇ, ਕਿਉਂਕਿ ਸਾਰੇ ਸਤਿਕਾਰੇ ਮੰਚ 'ਤੇ ਬੈਠੇ ਨੇ, ਕਿਉਂਕਿ ਹਿਮਾਚਲ ਤੋਂ ਹੋਰ ਵੀ ਸਾਥੀ ਨਾਲ ਆਏ ਹੋਏ MLA ਸਾਹਿਬ ਦੇ। ਮੈਂ ਇਹ ਨਹੀਂ ਬਦਨਾਮੀ ਕੋਈ, ਇਹ BJP ਆ ਜਿਹੜੀ, ਅਸੀਂ ਤਾਂ ਬੜੇ, ਮੈਂ ਤਾਂ ਖੁਸ਼ ਇਸ ਕਰਕੇ ਹਾਂ, ਇਹ ਨਹੀਂ ਇਲੈਕਸ਼ਨ ਜਿੱਤਣਾ ਹਾਰਨਾ ਉਹ ਨਹੀਂ, ਪਰ ਇੰਨਾ ਡਿਸਪਲਿਨ ਆ ਇਹਦੇ ਵਿੱਚ। ਆਪ ਤਾਂ ਸਾਡੇ ਤਾਂ ਸਟੇਜ 'ਤੇ ਹੀ ਦੰਦੇ ਬੰਦੇ ਘਰ ਤੋਂ ਨਹੀਂ ਸਟੇਜ 'ਤੇ ਵੱਧ ਚੜ੍ਹਦੇ, ਕਿਸੇ ਨੂੰ ਰੋਕ ਨਹੀਂ, ਕਿਉਂ ਰੋਕ ਨਹੀਂ, ਉਰੇ ਆਈ ਦਾ ਮੀਟਿੰਗ ਕਰੀਦੀ ਆ, ਚਾਹੇ ਬੰਦਾ 5000 ਆ ਚਾਹੇ 500। ਇੱਕ ਉਂਗਲੀ ਨਾਲ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਘੁਮਾ ਦੇਣੀ ਆ ਜਿੱਧਰ, ਉਹੀ ਹੈ। ਜੇ ਕਿਸੇ ਹਲਕਾ ਇੰਚਾਰਜ ਨੂੰ ਪੁੱਛ ਲਓ ਨਾ, ਜਿਹੜਾ MLA ਆ, ਸਾਡੇ ਤਾਂ ਇਹ ਹੁੰਦਾ ਵੀ ਜਿਹੜਾ MLA ਆ
ਉਹੀ ਮਾਲਕ, ਉਹਦੇ ਬਗੈਰ ਪੱਤਾ ਨਹੀਂ ਹਿੱਲ ਸਕਦਾ। ਚਲੋ ਸਿਸਟਮ ਨੇ ਅਲੱਗ ਅਲੱਗ, ਮੈਂ ਨਹੀਂ ਇਹ ਕਹਿੰਦਾ ਵੀ ਸਹੀ ਗਲਤ ਜਾਂ, ਪਰ ਇੱਥੇ ਕੀ ਆ, ਜੋ ਸੰਗਠਨ ਨੇ ਕਰਤਾ, ਮੰਡਲ ਪ੍ਰਧਾਨ ਚੰਗਾ ਮਾੜਾ ਕੰਮ ਕਰ ਰਿਹਾ, ਜਿਹਨੂੰ ਲਾਤਾ, ਉਹਦੇ ਬਗੈਰ ਕੋਈ ਤਾਕਤ ਨਹੀਂ ਗੀ ਵੀ ਉਹ ਤੋਂ ਬਗੈਰ ਕੁਛ ਹੋ ਜਾਵੇ। ਇੱਕ ਤਾਂ ਹੀ ਤਾਂ ਅਸੀਂ ਜਿਹੜੇ ਪੁਰਾਣੀ ਪਾਰਟੀ ਸੀ ਉਹ, ਆਪਾਂ ਤਾਂ 400 ਪਾਰ ਦੀ ਹੁਣ ਗੱਲ ਕਰ ਰਹੇ ਹਾਂ ਨਾ, ਉਹ ਤਾਂ 400 ਪਾਰ ਕੱਦੀ ਕਰ ਗਏ ਸੀ, ਕਿਉਂ ਰਾਣਾ? ਅਤੇ ਉਹ 400 ਪਾਰ ਤੋਂ ਬਾਅਦ ਕਿੱਥੇ ਆ ਗਏ ਅੱਜ, ਜਦੋਂ ਸਭ ਤੋਂ ਲੋਐਸਟ ਸੀ। ਮੈਂ ਉਹ 'ਚ ਵੀ ਐਮ ਪੀ ਸੀ ਜਦੋਂ 43 ਰਹਿ ਗਏ, ਇਸ ਵਾਰ 56 ਸੀ, ਘੱਟਦੇ ਘੱਟਦੇ ਹੋਰ 2-4 ਚਲੇ 53 ਰਹਿ ਗਏ। ਮੈਂ ਉਸ ਵੇਲੇ ਵੀ ਐਮ ਪੀ ਸੀ ਜਦੋਂ UPA ਦੀ ਸਰਕਾਰ ਸੀ, ਰਾਣਾ ਜੀ ਉਹਨਾਂ ਦੇ ਨਾਲ ਆਨੰਦਪੁਰ ਸਾਹਿਬ ਤੋਂ ਸਾਰਾ, ਮੈਂ ਉਸ ਉੱਥੋਂ ਸੀ। ਪਰ ਗੱਲ ਕਿਸੇ ਹੋਰ ਪਾਸੇ ਸ਼ੁਰੂ ਹੋ ਗਈ, ਪਰ ਫਰਕ ਦੇਖੋ ਕਿੰਨਾ। ਉੱਥੇ ਰੋਜ਼ ਅਸੀਂ ਦੇਖਦੇ ਸੀ ਜਾ ਕੇ ਵੀ ਅੱਜ 2G ਹੋ ਗਿਆ, ਅੱਜ ਜੀ ਕੋਲਗੇਟ, ਅੱਜ ਕੋਲੇ 'ਚ ਖਾ ਗਏ, ਅੱਜ ਟੈਲੀਫੋਨਾਂ 'ਚ ਖਾ ਗਏ, ਅੱਜ ਕਿਤੇ ਕਾਮਨਵੈਲਥ ਖੇਡਾਂ ਹੋ ਰਹੀਆਂ, ਪੁਲੀ ਡੇਕਿਆ ਮੂਹਰੇ ਹੀ, ਬਾਥਰੂਮ ਦੀਆਂ ਟੂਟੀਆਂ ਕਲਮਾਟੀ ਸਾਹਿਬ ਲੈ ਗਏ। ਮਤਲਬ ਰੋਜ਼ ਸ਼ਰਮ ਆਉਂਦੀ ਸੀ ਵੀ ਸਵੇਰੇ ਜਦੋਂ ਪਾਰਲੀਮੈਂਟ ਜਾਣਾ ਹੋਣਾ ਨਾ, ਉੱਧਰ ਕੋਈ ਫਲੈਸ਼ ਨਿਊਜ਼ ਹੋਣੀ। ਅੱਜ ਤਾਂ ਕਹਿੰਦੇ ਨਾ ਜੀ ਮੋਦੀ ਸਾਹਿਬ ਮੀਡੀਆ ਕੰਟਰੋਲ ਆ ਜੀ ਸਾਰਾ, ਭਾਈ UPA ਵੇਲੇ ਫਿਰ ਉਹ ਤਾਂ ਉਹਨਾਂ ਸਰਕਾਰ ਸੀ, ਤੁਸੀਂ ਕਰ ਲੈਣਾ ਸੀ ਕੰਟਰੋਲ ਜੇ ਗੱਲ, ਇਹ ਗੱਲਾਂ ਨਹੀਂ ਹੁੰਦੀਆਂ। ਪਰ ਉਹ ਸਭ ਗੱਲਾਂ ਜਦੋਂ ਸਵੇਰੇ ਤੱਕ ਜਾਂਦੇ ਸੀ ਤਾਂ ਮਤਲਬ ਇਹ ਹੁੰਦਾ ਸੀ ਵੀ ਯਾਰ ਗੱਡੀ ਤੋਂ ਡਰਾਈਵਰ ਨੂੰ ਕਹਿਣਾ ਛੇਤੀ ਦਿਨੇ ਕੱਢ ਲਾ ਇੱਥੇ ਮੂਹਰੇ, ਘਰੇ ਕੋਈ ਮੀਡੀਆ ਵਾਲੇ ਆਏ ਹੋਣਗੇ, ਪਿੱਛੋਂ ਨਿਕਲ ਜਾਈਏ ਜਾਂ ਜਾਈਏ। ਅੱਜ ਜਾਂਦੇ ਹਾਂ 10 ਸਾਲ ਤੋਂ, ਜਦੋਂ 10 ਸਾਲ ਫਿਰ ਓਪੋਜੀਸ਼ਨ 'ਚ ਇਹ ਸਥਿਤੀ, ਉਦੋਂ ਸਰਕਾਰ ਵੇਲੇ ਹੀ ਸਥਿਤੀ ਦੀ, ਉਹਦੇ 10 ਸਾਲ ਓਪੋਜੀਸ਼ਨ 'ਚ, ਕਿਉਂਕਿ ਰੋਜ਼ ਕੋਈ ਨਾ ਕੋਈ ਪੁੱਠੀ ਗੱਲ। ਉਹ ਸਾਡੇ ਬੜੇ ਚੰਗੇ ਮਨੀਸ਼ ਤਿਵਾੜੀ ਵਰਗੇ ਨੂੰ ਬਣਾ ਦਿਓ ਜਿਹਨੂੰ ਹਿੰਦੀ 'ਤੇ ਕਮਾਂਡ ਆ, ਇੰਗਲਿਸ਼ 'ਤੇ ਕਮਾਂਡ ਆ, ਜੇ ਤੁਸੀਂ, ਮੈਂ ਉਹ ਗੱਲ ਕਰ ਰਿਹਾ ਵੀ ਸ਼ਸ਼ੀ ਥਰੂਰ, ਜੇ ਸਾਊਥ 'ਚੋਂ ਬਣਾਉਣਾ ਸ਼ਸ਼ੀ ਥਰੂਰ ਵਰਗੇ ਨੂੰ ਬਣਾ ਦਿਓ ਜਿਹੜਾ ਇੰਟੈਲੀਜੈਂਟ ਉੱਥੇ ਗੱਲ ਕਰੇ ਦੇਸ਼, ਬਣਾਉਣਾ ਕਿਹਨੂੰ ਆ? ਵੈਸਟ ਬੰਗਾਲ 'ਚ ਜਿੱਥੇ ਕਾਂਗਰਸ ਹੈ ਹੀ ਨਹੀਂ, ਅਧੀਰ ਰੰਜਨ ਚੌਧਰੀ, ਉਹ ਜਦੋਂ ਬੋਲਣ ਲੱਗਦਾ ਅਸੀਂ ਲੁਕ ਜਾਂਦੇ, ਬੱਚੇ ਵੀ ਲੁਕ ਜਾਂਦੇ ਡੈਸਕ ਥੱਲੇ ਵੀ ਲੈ ਵੀ ਹੁਣ ਪੰਗਾ ਇਹਨੇ ਪਾਇਆ। ਉਹ ਜਦੀ ਉਹ BJP ਦੇ ਸਾਹਮਣੇ MP ਬਦਿਊਰੀ ਵਰਗੇ ਛਾਲਾਂ ਮਾਰਨ ਲੱਗਦਾ ਜੀ ਵੀ ਹੁਣ, ਉਹਨੇ ਵਾਕਈ ਉਹਨੇ ਥਾਂ ਦੀ ਜਗ੍ਹਾ ਥੀ, ਬੰਦੇ ਨੂੰ ਥੀ, ਏੜੀ ਨੂੰ ਥਾਂ, ਕੋਈ ਸਾਨੂੰ ਹਾਲ ਨਾ ਲੱਭਣਾ। ਮੈਂ ਤਾਂ 2 ਸਾਲ ਦਾ, ਜਦੋਂ ਕੋਵਿਡ ਤੋਂ ਬਾਅਦ, ਮੈਂ ਤਾਂ ਮੋਦੀ ਸਾਹਿਬ ਦੀਆਂ ਮਿੰਨਤਾਂ ਕਰਦਾ 2 ਸਾਲ ਦੀ, ਕਿਉਂਕਿ ਮੇਰਾ ਰੱਜ ਆਉਣੇ ਵਾਲਾ ਇਸ਼ੂ, ਰੋਜ਼ ਉਹਨਾਂ ਨਾਲ ਮਿਲਣਾ ਜੁਲਣਾ, ਅਮਿਤ ਸ਼ਾਹ ਜੀ ਵਾਲਾ, ਅੰਮ੍ਰਿਤਪਾਲ ਵਾਲਾ, ਜਾਂ ਕਨੇਡਾ 'ਚ ਕੋਈ ਗੱਲ ਹੋਣੀ, ਉਹਨਾਂ ਨੇ ਕਹਿਣਾ ਬੇਟੂ ਬਿਆਨ ਦਿਓ, ਓਪੋਜੀਸ਼ਨ ਜੇ ਵੱਲੋਂ ਦਊਗੀ ਤੂੰ ਦੇ ਸਕਦਾ, ਇੱਕ ਦੇਸ਼ 'ਚ ਦੁਨੀਆਂ 'ਚ ਮੈਸੇਜ ਆਊਗਾ ਵੀ ਇਹਦੇ ਉਲਟ। ਅਤੇ ਮੈਂ ਕਹਿਣਾ ਰੱਬ ਦੇ ਵਾਸਤੇ ਜੀ ਤੁਸੀਂ ਭਰੋਸਾ ਤਾਂ ਕਰੋ, ਤੁਸੀਂ BJP ਨੂੰ ਕਿਉਂ ਨਹੀਂ ਇਕੱਲਾ ਖੜਨ ਦਾ ਫੈਸਲਾ ਕਰੋ ਵੀ ਸਾਰੇ ਡਬਲ ਇੰਜਨ ਕਰੀ ਜਾਂਦੇ ਹੋ, ਸਾਡੇ ਤੁਸੀਂ ਸਿਰਫ ਇੱਕ BJP ਵੀ ਅਤੇ ਅਕਾਲੀ ਦਲ ਵੀ, ਇੱਕ ਪਰਿਵਾਰ ਨੂੰ ਤੁਸੀਂ ਕਿਹਨੂੰ ਵੋਟ ਪਾਈ ਅੱਜ ਤੱਕ ਦੱਸੋ? BJP ਹੁੰਦੇ ਵੋਟ ਕਿਹਨੂੰ ਪਾਉਂਦੇ ਸੀ? ਤਕੜੀ ਨੂੰ ਪਾਉਂਦੇ ਸੀ, ਅਤੇ ਤਕੜੀ ਅਤੇ ਫੁੱਲ ਇਕੱਠੇ ਹੋ ਕੇ ਬਣਾਉਂਦਾ ਕਿਹਨੂੰ ਸੀ? ਬਾਦਲ ਸਾਹਿਬ ਮੁੱਖ ਮੰਤਰੀ, ਇੱਕ ਪਰਿਵਾਰ, ਅਕਾਲੀ ਵੀ ਨਹੀਂ, ਇੱਕ ਪਰਿਵਾਰ ਬਾਦਲ ਸਾਹਿਬ ਬਣ ਜਾਂਦੇ ਸੀ,
ਡਿਪਟੀ ਮੁੱਖ ਮੰਤਰੀ ਸੁਖਬੀਰ ਬਣ ਜਾਂਦੇ ਸੀ, ਉਹ ਕੇਂਦਰ 'ਚ ਆਪਣੀ ਡਾਕਟਰ ਨੂੰਹ ਨੂੰ ਭੇਜ ਦਿੰਦੇ ਸੀ ਹਰ ਸਿੰਘ, ਹੋਰ ਤਾਂ ਕੁਛ ਨਹੀਂ ਸੀ ਕੰਮ। ਅਸੀਂ ਮੈਂ ਤਾਂ ਕਾਂਗਰਸ ਦਾ ਰੋਜ਼ ਬੀਜੇਪੀ ਨੂੰ ਦੇਖਦਾ ਹੀ ਸੀ ਜੋ ਹਾਲ ਸੀ। ਜਦੋਂ ਸਰਕਾਰ ਆਉਂਦੀ ਸੀ ਕਿ ASI SHO ਤਾਂ ਸੁਣਨਾ ਕੀ ASI ਨਹੀਂ ਮੰਨਦਾ ਸੀ, ਪਰ ਤੁਹਾਡਾ ਸੰਗਠਨ ਉਸ ਵੇਲੇ ਹੁਣ ਵੀ ਉਹ ਫਿਰ ਆ। ਮੈਂ ਪੁੱਛਿਆ ਪਹਿਲਾਂ ਜਦੋਂ ਮੇਰੇ ਮਹੇਸ਼ਿੰਦਰ ਗਰੇਵਾਲ ਸਾਹਿਬ ਲੜੇ ਨਾ ਅਗੇਂਸਟ, ਬਾਅਦ ਸਾਡਾ ਬੇਨ ਹੋਇਆ, ਮੈਂ ਕਿਹਾ ਜੀ ਕੀ ਕਿਵੇਂ, ਉਹ ਕਹਿੰਦੇ ਬਿੱਟੂ ਗੱਲ ਕੀ ਆ, ਅਕਾਲੀ ਦਲ ਦੀ ਵੋਟ ਤਾਂ ਮੈਨੂੰ ਪਈ ਉਹ ਕੋਈ ਨਹੀਂ, ਮੈਨੂੰ ਤਾਂ ਬੀਜੇਪੀ ਦੀ ਉਹ ਪਈ ਵੋਟ। ਦੇਖੋ ਫਿਰ ਵੀ ਬੀਜੇਪੀ ਦੀ ਵੋਟ ਫਿਰ ਵੀ ਪਈ। ਇਹ ਇਹ ਆ ਸੰਗਠਨ ਕਿੱਟ। ਅਤੇ ਇਸ ਵਾਰ ਤਾਂ ਆਪਣੇ ਕੋਲ ਰੱਬ ਦੀ ਮਿਹਰ ਨਾਲ ਫੁੱਲ ਆਪ ਲੜ ਰਹੇ ਪਹਿਲੀ ਵਾਰ। ਅਤੇ ਰਾਣਾ ਜੀ ਲੱਖਣਵਾਲ ਜੀ, ਮੈਂ ਦੇਖ ਰਿਹਾ ਵੀ ਉਹੀ ਲੋਕ ਨੇ, ਉਹਨਾਂ ਦੇ ਅਲੱਗ ਮਤਲਬ ਜਿਵੇਂ ਹੁੰਦਾ ਨਾ ਵੀ ਛਾਤੀ ਪਾੜ ਕੇ, ਉਹ ਇਸ ਵਾਰ ਉਹੀ ਲੋਕ ਨੇ ਕਿਉਂਕਿ ਮੋਦੀ ਸਾਹਿਬ ਦੇ ਫੁੱਲ ਲੜ ਰਹੇ, ਉਹਨਾਂ 'ਚ ਦੁੱਗਣੀ ਤਿੱਗਣੀ ਊਰਜਾ ਆਈ ਹੋਈ ਆ, ਤਾਕਤ ਆਈ ਹੋਈ ਆ, ਭੱਜੇ ਹੀ ਫਿਰਦੇ ਆ ਵੀ ਅਸੀਂ ਇਸ ਵਾਰ ਜਿਵੇਂ ਇਹਨਾਂ ਨੇ ਕਿਹਾ ਮੋਦਗਿੱਲ ਸਾਹਿਬ ਨੇ ਬਈ ਇਹ ਮੌਕਾ ਹੈ ਆਪਣੇ ਕੋਲ। ਬਾਕੀ ਸੂਬੇ ਤਾਂ ਬਹੁਤ ਅੱਗੇ ਨਹੀਂ ਗਏ, ਹਿਮਾਚਲ ਵਰਗੇ ਕਿਤੇ ਪਹੁੰਚ ਗਏ, ਸਭ ਤੋਂ ਆਪਾਂ ਇਕੱਠੇ ਹੀ ਸੀ ਸਾਰੇ, ਹਰਿਆਣਾ ਕਿਤੇ ਪਹੁੰਚ ਗਿਆ, ਆਪਾਂ ਪਿੱਛੇ ਅੱਜ ਕਰਜ਼ੇ 'ਚ। 23 ਤਰੀਕ ਦਾ ਤੁਸੀਂ, ਮੈਂ ਰੋਜ਼ ਕਹਿ ਰਿਹਾ 23 ਦਸੰਬਰ ਦਾ ਤੁਸੀਂ ਕੋਈ ਵੀ ਨਿਊਜ਼ ਪੇਪਰ ਆਪਣੇ ਇਹ 'ਚ ਖੋਲਿਓ, ਫਰੰਟ ਪੇਜ 'ਤੇ ਖਬਰ, ਫੋਟੋ ਲੱਗੀ। ਮੈਂ ਉੱਧਰ ਮੇਰੀ ਜਾਨ ਜਿਵੇਂ ਨਿਕਲ ਜਾਂਦੀ ਨਾ ਬੰਦੇ ਦੀ, ਜਿੰਨੇ ਆਪਣੇ ਸਾਰੇ 5 ਵੱਡੇ ਇੰਡਸਟਰੀਸ ਜਿਹ 'ਚ ਹੀਰੋ ਓਸਵਾਲ, ਏਵਨ ਬਾਵਾ ਸਾਹਿਬ ਹੋਣੀ, ਟਰਾਈਡੈਂਟ ਵਾਲੇ, ਇਹ ਸਾਰੇ ਇਕੱਠੇ ਹੋਏ ਯੋਗੀ ਸਾਹਿਬ ਦੇ ਮੂਹਰੇ ਬੈਠੇ ਆ ਅਤੇ ਕਹਿ ਕੀ ਰਹੇ ਨੇ ਵੀ ਅਸੀਂ ਜੀ 5 ਲੱਖ ਕਰੋੜ ਦਾ ਸਾਰੇ ਅਸੀਂ 10 ਲੋਕ ਉੱਥੋਂ ਸ਼ਿਫਟ ਕਰਕੇ ਤੁਹਾਡੇ ਆਉਣਾ ਚਾਹੁੰਦੇ ਹਾਂ। ਕਿਉਂ? ਕਿਉਂਕਿ ਸਾਡੇ ਤਾਂ ਪਤਾ ਹੀ ਨਹੀਂ ਕਿਹੜੇ ਗੈਂਗਸਟਰ ਦਾ ਫੋਨ ਆ ਜਾਣਾ, ਕਿਹੜਾ ਕੀ ਹੋ ਜਾਣਾ, ਕੀ ਹੜਤਾਲਾਂ ਹੋ ਜਾਣੀਆਂ, ਕਦੋਂ ਕਿਸਾਨਾਂ ਨੇ ਸੋ ਕਾਲਡ ਕਿਸਾਨ ਕਸੂਨ ਨਹੀਂ ਕੋਈ ਕਰਦਾ, ਇਹ ਤਾਂ ਨਹੀਂ ਆਰਗਨਾਈਜ਼ ਹੁੰਦੀਆਂ ਹੈ। ਜਿਵੇਂ ਹੁਣ ਬੀਜੇਪੀ ਨੂੰ ਕਹਿ ਦੇਣ ਉੱਤੋਂ ਹੁਕਮ ਆ ਜਾਵੇ ਵੀ ਆਪਾਂ ਕਾਂਗਰਸ ਦਾ ਵਿਰੋਧ ਕਰਨਾ, ਝੰਡੀਆਂ ਦਿਖਾਉਣੀ, ਕਾਂਗਰਸ ਨੂੰ ਕਹਿ ਦੇਣ ਆਪਾਂ ਬੀਜੇਪੀ ਦਿਖਾਉਣੀ, ਉਹ ਤਾਂ ਦਿਖਾਉਣੀ ਹੈ, ਡਿਊਟੀ ਲੱਗ ਜਾਂਦੀ ਆਪਾਂ ਇਕੱਠੇ ਹੋ। ਉਵੇਂ ਇਹ ਕਿਸਾਨ ਯੂਨੀਅਨ ਨੇ ਜਿਹੜਾ ਕੁਛ ਕਰ ਰਹੀ ਹੈ, ਕੋਈ ਕਿਸਾਨ ਥੋੜ੍ਹੀ ਕਰ ਰਹੇ। ਅਤੇ ਇਸ ਕਰਕੇ ਚਲੋ ਇਸ ਵਾਰ ਜੇ ਤੁਸੀਂ ਸਭ ਨੂੰ ਮਿਲਦੇ ਹੋ, ਜੇ ਭਾਈ ਕੋਈ ਕੁਛ ਕਰ ਸਕਦਾ, ਆਪਣੇ ਕੋਲ ਤਾਂ ਜ਼ਹਿਰ ਖਾਣ ਨੂੰ ਪੈਸੇ ਨਹੀਂ, ਪੰਜਾਬ ਕੋਲ ਤਾਂ ਕਰਜ਼ਾ ਚੱਕੀ ਜਾਂਦੇ ਹਾਂ, ਕੋਈ ਗੌਰਮੈਂਟ ਆ ਜਾਵੇ, ਕਾਂਗਰਸ ਸੀਗੀ ਅਕਾਲੀ ਦਲ ਆ ਜਾਵੇ, ਚਾਹੇ ਕਾਂਗਰਸ ਤੋਂ ਛੱਡੋ ਬੀਜੇਪੀ ਦੀ ਵੀ ਆ ਜਾਵੇ, ਆਪਾਂ ਤਾਂ ਵੀ ਕੁਛ ਨਹੀਂ ਕਰ ਸਕਦੇ। ਕਰ ਕਿਵੇਂ ਸਕਦੇ ਹਾਂ? ਜੇ ਮੋਦੀ ਜੀ ਨੇ ਯਾਰੀ ਕੋਈ ਜਿਹੜੇ ਬੈਂਕ ਨੇ ਆ ਸਭ ਕੁਛ, ਜੋ ਵੀ ਇੰਡਸਟਰੀ ਆ, ਜੋ ਮਹਿਕਮੇ ਆ, ਤਾਂ ਉਹਨਾਂ ਕੋਲ ਨੇ। ਜੇ ਆਪਾਂ ਉਹਨਾਂ ਦੀ ਬਾਂਹ ਫੜਾਂਗੇ, ਉਹ ਆਪਣੇ ਆਪ ਆਪਣੀ ਫੜਨਗੇ। ਜੇ ਆਪਾਂ ਕਹਾਂਗੇ ਨਹੀਂ ਅਸੀਂ ਤਾਂ ਤੁਹਾਡੀ ਗੱਡੀ ਨਹੀਂ ਵੜਨ ਦੇਣੀ ਉਰੇ ਜੀ ਫਿਰੋਜ਼ਪੁਰ, ਅਸੀਂ ਤਾਂ ਤੁਹਾਨੂੰ ਵਾਪਸ ਮੋੜਨਾ। 20 ਬੰਦੇ ਉਸ ਵੇਲੇ ਚੰਨੀ ਨੇ ਵਾੜ ਕੇ ਵਿੱਚ, ਉੱਧਰ ਸਾਰਾ ਪੰਜਾਬ ਦਾ ਕਰਜ਼ਾ ਉਹਨਾਂ ਨੇ ਛੱਡਣਾ, ਮਾਫ਼ ਕਰਨਾ ਸੀ। ਜਿਵੇਂ ਹਿਮਾਚਲ 'ਚ ਆ ਬੱਦੀ ਚਲੇ ਜਾਓ, ਕਾਲੇ ਅੰਬ ਚਲੇ ਜਾਓ, ਉੱਤਰਾਖੰਡ ਚਲੇ, ਸਾਰੀ ਇੰਡਸਟਰੀ ਲਈ ਟੈਕਸ ਹੋਲੀਡੇ ਆ, ਉਵੇਂ ਉਹ ਬਾਰਡਰ ਡਿਸਟ੍ਰਿਕਟ ਜਿਹੜੇ ਆਪਣੇ ਸੀ ਉੱਧਰ ਨੂੰ ਮਾਫ਼ ਕਰਨ ਆਏ ਸੀ, ਸਾਰਾ ਕੁਛ ਵੀ ਕੋਈ ਫੈਕਟਰੀਆਂ ਦਾ, ਰੁਜ਼ਗਾਰ ਵਧੇਗਾ, ਇਹੋ ਜਿਹੇ ਕੰਮ। ਪਰ ਚਲੋ ਜਿੰਨਾ ਚਿਰ ਪਰਮਾਤਮਾ ਦੀ ਕਿਰਪਾ ਨਾ ਹੋਵੇ ਨਹੀਂ ਹੁੰਦੀ। ਦੂਜੀ ਮੈਂ ਇੱਕ ਗੱਲ
ਕਹਿ ਕੇ ਖਿਮਾ ਮੰਗੂਗਾ। ਇਹ ਜੇ ਕੋਈ ਹਿੰਦੂ ਸਿੱਖ ਉੱਥੇ ਕੋਈ ਫਰਕ ਨਹੀਂ ਮੋਦੀ ਸਾਹਿਬ, ਆਪਾਂ ਰਾਮ ਮੰਦਿਰ ਜੀ ਦੀ ਗੱਲ ਕਰਦੇ ਹਾਂ, ਉਦੋਂ ਵੱਡੀ ਤਾਂ ਕੋਈ ਗੱਲ ਨਹੀਂ। 550 ਸਾਲ ਬਾਅਦ ਕੋਈ ਕਿਸੇ ਨੂੰ ਪਰ ਕੋਈ ਕਰ ਕਿਉਂ ਨਹੀਂ ਸਕਿਆ, ਕਿਉਂਕਿ ਕਿਸੇ 'ਤੇ ਰਾਮ ਜੀ ਦੀ ਕਿਰਪਾ ਨਹੀਂ ਹੋਈ, ਕਰਨ ਵਾਲੀ ਗੱਲ ਨਹੀਂ ਸੀ, ਕਰ ਹੁੰਦਾ ਹੀ ਨਹੀਂ ਹੁੰਦਾ ਜੇ ਰੱਬ ਨਾ ਕਰਵਾਵੇ। ਉਹ ਤੋਂ ਬਾਅਦ ਜਿੰਨੇ ਵੀ ਗੁਰੂ ਨਾਨਕ ਦੇਵ ਜੀ ਨੂੰ ਮੰਨਣ ਵਾਲੇ ਨੇ, ਚਾਹੇ ਸਿੱਖ ਆ ਚਾਹੇ ਹਿੰਦੂ ਆ, ਜੇ ਆਪਣੇ ਘਰੇ ਮਾਤਾ ਦੀ ਤਸਵੀਰ ਹੈ ਤਾਂ ਉੱਥੇ ਗੁਰੂ ਨਾਨਕ ਦੀ ਤਸਵੀਰ ਹੋਈ, ਚਾਹੇ ਸਨਾਤਨ ਧਰਮ ਵਾਲੇ ਸਾਰੇ। ਹੁਣ ਜਿੱਦਣ ਦਾ ਪਾਕਿਸਤਾਨ ਅਤੇ ਆਪਣਾ ਦੇਸ਼ ਵੱਢਿਆ ਗਿਆ 47 ਤੋਂ ਬਾਅਦ, ਬਹੁਤ ਗੁਰਦੁਆਰੇ ਗੁਰੂ ਨਾਨਕ ਦੇਵ ਜੀ ਦੇ ਉੱਥੇ ਪਾਕਿਸਤਾਨ 'ਚ, ਹਰ ਪੰਜਾਬੀ ਸਿੱਖ ਸਿੰਧੀ ਵੀ ਉਹਦੇ ਵਿੱਚ ਜਦੋਂ ਆਪਾਂ ਗੁਰਦੁਆਰੇ 'ਚ ਅਰਦਾਸ ਕਰਦੇ ਸੀ, ਕਰੋੜਾਂ ਅਰਦਾਸਾਂ ਹਰ ਜਗ੍ਹਾ, ਇੱਕੋ ਗੱਲ ਹੁੰਦੀ ਸੀ ਵੀ ਸਾਨੂੰ ਵਿਛੜੇ ਹੋਏ ਗੁਰੂ ਧਾਮਾਂ ਦੇ ਦਰਸ਼ਨ ਦਿਦਾਰ। ਇਹ ਮੈਂ ਹਰ ਜਗ੍ਹਾ ਗੱਲ ਕਹਿਣਾ ਵੀ ਭਾਈ ਕਿਸੇ ਨੇ ਨਹੀਂ ਕੀਤਾ। ਡਾਕਟਰ ਮਨਮੋਹਨ ਸਿੰਘ 10 ਸਾਲ ਰਹੇ ਪ੍ਰਾਈਮ ਮਿਨਿਸਟਰ, ਪੰਜਾਬੀ ਸੀ। ਇੰਦਰ ਕੁਮਾਰ ਗੁਜਰਾਲ ਪ੍ਰਾਈਮ ਮਿਨਿਸਟਰ ਰਹੇ, ਉਹਨਾਂ 'ਤੇ ਕਿਉਂ ਨਾ ਕਿਰਪਾ ਹੋਈ। ਜੇ ਇੱਕ ਇਹ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਮੋਦੀ ਸਾਹਿਬ 'ਤੇ ਹੋਈ, ਜਦੋਂ ਉਹਨਾਂ ਨੂੰ ਇਹ ਗੱਲ ਪਤਾ ਸੀ ਕਿਉਂਕਿ ਉਹ ਪੰਜਾਬ ਦੇ ਆਪ ਪ੍ਰਭਾਰੀ ਰਹੇ ਨੇ, ਅਤੇ ਜਦੋਂ ਉਹਨਾਂ ਨੂੰ ਇਹ ਗੱਲ ਫੈਸਲਾ ਲੈਣ ਦਾ ਮੌਕਾ, ਇੱਕ ਟੈਲੀਫੋਨ ਮਾਰਿਆ ਇਮਰਾਨ ਖਾਨ ਨੂੰ, ਨਹੀਂ ਆਪਾਂ ਉੱਥੇ ਜਾ ਕੇ ਨਾ ਪਠਾਨਕੋਟ ਗੁਰਦਾਸਪੁਰ ਡੇਰਾ ਬਾਬਾ ਨਾਨਕ ਉੱਥੇ ਬਾਇਨੋਕੁਲਰ ਜਾਂ ਉਹ ਜਿਹੜੀਆਂ ਕੀ ਹੁੰਦੀਆਂ ਦੂਰਬੀਨ, ਦੂਰਬੀਨ ਨਾਲ ਲੋਕ ਦਰਸ਼ਨ ਕਰਦੇ ਸੀ। ਉਹ ਵੀ ਕਿਸੇ ਦਿਨ ਜੇ ਕਲੀਅਰ ਮੌਸਮ ਹੋਵੇ, ਜੇ ਧੁੰਦ ਹੋਵੇ, ਸਮਾਨ ਨਹੀਂ ਦੂਰਬੀਨ ਨਹੀਂ। ਜੇ ਪਾਕਿਸਤਾਨ ਇੱਕ ਕੋਈ ਪੈਰ ਰੱਖੇ ਉੱਧਰੋਂ ਗੋਲੀ ਚੱਲਦੀ ਹੈ, ਜੇ ਆਪਣੇ ਕੋਈ ਇੰਡੀਆ 'ਚ ਰੱਖ ਲਏ ਆਪਣੇ ਵੱਲੋਂ ਚੱਲਦੀ। ਉਹਨਾਂ ਨੇ ਕਿਹਾ ਵੀ ਮੈਂ ਤਾਂ ਇੱਥੇ ਜੀ ਕੋਰੀਡੋਰ ਬਣਾਉਣਾ, ਉਹ ਕਹਿੰਦਾ ਜੀ ਬਣਾਓ। ਇਹ ਜਿਆਸ਼ੀ ਹੁੰਦਾ ਨਾ, ਅਤੇ ਅੱਜ ਉਸ ਗੁਰੂ ਨਾਨਕ ਦੇਵ ਜੀ ਜਿੱਥੇ 18 ਸਾਲ ਰਹੇ, ਆਖਰੀ 18 ਸਾਲ ਉੱਥੇ ਨੇ ਕਿਰਤ ਕੀਤੀ, ਖੇਤੀ ਕੀਤੀ, ਪਾਠ ਪੂਜਾ ਕੀਤੀ 18 ਸਾਲ। ਅੱਜ ਪਾਸਪੋਰਟ ਤੋਂ ਬਗੈਰ ਸੰਗਤ ਸਵੇਰੇ ਕਰਤਾਰਪੁਰ ਸਾਹਿਬ ਜਾਂਦੀ ਹੈ ਪਾਕਿਸਤਾਨ, ਸ਼ਾਮ ਨੂੰ ਮੱਥਾ ਟੇਕ ਕੇ ਘਰੇ ਆ ਗਈ। ਇਹ ਕੰਮ ਕਿਹਨੇ ਕੀਤਾ? ਪਰ ਇਹ ਗੱਲਾਂ ਦੱਸਣੀਆਂ ਨਹੀਂ। ਕਿਸੇ ਇਹ ਮੈਂ ਤੁਹਾਨੂੰ ਮੇਰੇ ਨਾਲ ਵੱਧ ਪਤਾ ਹੈ ਗੱਲਾਂ, ਪਰ ਤੁਸੀਂ ਅੱਗੇ ਜਿਵੇਂ ਕਿਹਾ ਵੀ ਆਪਾਂ ਇਹ ਆਉਣ ਵਾਲੇ ਦਿਨਾਂ 'ਚ ਘਰ ਘਰ ਗੱਲਾਂ, ਤੁਸੀਂ ਜਿਵੇਂ ਚਾਹ 'ਤੇ ਚਰਚਾ ਜਾਂ ਹੋਰ ਆ 10-10 ਘਰ ਆ ਜਿਹੜੇ, ਉਹ ਹਫ਼ਤੇ 'ਚ ਤੁਸੀਂ ਬੇਨਤੀਆਂ ਕਰਨੀਆਂ, ਜੇ ਆਪਾਂ ਚਾਹੁੰਦੇ ਹਾਂ ਵੀ ਆਪਣਾ ਕੁਛ ਬਣੇ। ਹੁਣ ਆਪਾਂ ਵਾਲਮੀਕ ਮਹਾਰਾਜ ਦੀ ਗੱਲ ਕਰਦੇ ਹਾਂ, ਭਗਵਾਨ ਵਾਲਮੀਕ ਜੀ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਥੋੜ੍ਹੀ ਲੋੜ ਆ, ਲੋੜ ਆਪਣੀ ਅਗਲੀਆਂ ਪੀੜ੍ਹੀਆਂ ਨੂੰ ਆ ਵੀ ਸਭ ਨੂੰ ਕਿਵੇਂ ਜੋੜ ਕੇ ਰੱਖਣਾ, ਵੀ ਕੋਈ ਫਰਕ ਨਾ ਪਾ ਸਕੇ। ਜੇ ਕੋਈ ਫਰਕ ਪਾਉਣ ਦੀ ਕੋਸ਼ਿਸ਼ ਕਰੋ ਤਾਂ ਇਹ ਚੀਜ਼ਾਂ ਦਿਖਣਗੀਆਂ। ਏਅਰਪੋਰਟ 'ਤੇ ਜਦੋਂ ਉਤਰਾਂਗੇ ਅਯੋਧਿਆ 'ਚ, ਅਤੇ ਏਅਰਪੋਰਟ 'ਤੇ ਕਿਹਦਾ ਪਹਿਲਾਂ ਦਰਸ਼ਨ ਹੋਣਗੇ? ਭਗਵਾਨ ਵਾਲਮੀਕਿ, ਅਤੇ ਫਿਰ ਆਪਾਂ ਰਾਮ ਮੰਦਿਰ ਜਾਵਾਂਗੇ। ਕਿਵੇਂ ਜੋੜਤਾ ਹਰ ਰਿਸ਼ਤੇ ਨੂੰ, ਵੀ ਕੋਈ ਵੀ ਇਹ ਨਾ ਸੋਚੇ ਵੀ ਮੈਂ ਅਲੱਗ ਹਾਂ। ਮੈਂ ਸਿੱਖਾਂ ਦੀ ਗੱਲ ਕੀਤੀ, ਮੈਂ ਐਸੀਆਂ ਦੀ ਗੱਲ ਕੀਤੀ, ਹੈ ਆਪਾਂ ਇੱਕ, ਪਰ ਫਰਕ ਪਾਉਣ ਵਾਲੇ ਬਹੁਤ ਲੋਕ ਨੇ, ਉਹ ਵੀ ਹੈਗੇ। ਆਪਾਂ ਤਾਂ ਦੇਸ਼ ਦੀ ਗੱਲ ਕਰਨ ਵਾਲੇ ਹਾਂ, ਮਾਂ ਦੀ ਧਰਤੀ ਦੀ ਗੱਲ ਕਰਨ ਵਾਲੇ ਹਾਂ। ਦੂਜੇ ਪਾਸੇ 4 ਸਾਹਿਬਜ਼ਾਦੇ, ਕਿੱਡੀ ਵੱਡੀ ਕੁਰਬਾਨੀ, ਉਹ ਕਿਸੇ ਨੇ ਕਿਉਂ ਨਹੀਂ ਰੱਖਿਆ ਸੀ? ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਹੋਈ ਤਾਂ ਉਹ ਕਿਤੇ ਹੋਈ,
ਮੋਦੀ ਸਾਹਿਬ। ਵੀਰ ਬਾਲ ਦਿਵਸ ਅੱਜ ਇਕੱਲਾ ਇੰਡੀਆ 'ਚ ਨਹੀਂ, ਅੱਜ ਇਕੱਲਾ ਇੰਡੀਆ 'ਚ ਨਹੀਂ, ਕੱਲੇ ਜਿੱਥੇ ਜਿੱਥੇ ਐਮਬੈਸੀ ਹੈ ਸਾਡੀ, ਉਹ ਦਿਨ ਹਰ ਮੈਂ ਗੱਲ ਮੋਦੀ ਸਾਹਿਬ ਨਾਲ ਆਪ ਇਹਦੇ ਬਾਰੇ ਡਿਸਕਸ਼ਨ ਹੋ ਰਹੀ ਸੀ, ਉਹ ਕਹਿੰਦੇ ਵੀ ਮੇਰੇ ਜਦੋਂ ਭੁੱਜ 'ਚ ਭੁਚਾਲ ਆਇਆ ਨਾ, ਉੱਥੇ ਗੁਰੂ ਨਾਨਕ ਦੇਵ ਜੀ ਗਏ ਹੋਏ, ਉੱਥੇ ਉਹਨਾਂ ਦਾ ਬਹੁਤ ਪਵਿੱਤਰ ਗੁਰਦੁਆਰਾ, ਉਦੋਂ ਕਹਿੰਦੇ ਮੈਨੂੰ ਥੋੜ੍ਹੀ ਪਤਾ ਸੀ ਵੀ ਮੈਂ ਪ੍ਰਾਈਮ ਮਿਨਿਸਟਰ ਬਣਨਾ, ਵੀ ਮੈਂ ਕੋਈ ਹਰ ਧਰਮ ਦੀ ਪੋਲੀਟਿਕਸ ਕਰਾਂ ਜਾਂ ਮੈਂ, ਮੇਰੇ ਮਨ 'ਚ ਤਾਂ ਇਹ ਨਹੀਂ ਸੀ, ਮੈਂ ਤਾਂ ਚੀਫ ਮਿਨਿਸਟਰ ਸੀ। ਅਤੇ ਕਹਿੰਦੇ ਜਦੋਂ ਮੇਰੇ ਕੋਲ ਉੱਥੇ ਡੀ ਸੀ ਬੈਠੇ ਅਤੇ ਆਏ, ਮੈਂ ਕਹਿੰਦਾ ਇਹ ਵੀ ਉਹ ਗੁਰਦੁਆਰਾ ਸਾਹਿਬ ਦਾ ਵੀ ਉਹ ਵੀ ਬਣਾਉਣਾ ਜੀ ਦੁਬਾਰਾ, ਉਹ ਵੀ ਭੁੱਜ 'ਚ, ਉਹ ਕਹਿੰਦੇ ਇਹਨੂੰ ਐਂ ਨਹੀਂ ਬਣਾਉਣਾ, ਇਹ ਸਾਰਾ ਚਾਹੇ ਟਾਈਮ ਲੱਗੇ, ਉਸ ਦੇਖੋ ਵੀ 550 ਸਾਲ ਪਹਿਲਾਂ ਕਿਸ ਤਰੀਕੇ ਦਾ ਆਰਕੀਟੈਕਟ ਸੀ, ਕਿਸ ਤਰੀਕੇ ਦੀ ਪੂਰੇ ਬਿਲਡਿੰਗ ਹੋਊਗੀ, ਜਦੋਂ ਆਏ ਹੋਣਗੇ ਕਿਸ ਚੀਜ਼ ਦੀ ਬਣੀ, ਉਹ ਸਾਰਾ ਕੁਛ ਦੇਖਿਆ। ਫਿਰ ਕਹਿੰਦੇ ਕਾਰੀਗਰ ਨਾ ਲੱਭਣ ਚੀਜ਼ਾਂ ਪਤਾ ਲੱਗੀਆਂ, ਫਿਰ ਰਾਜਸਥਾਨ ਤੋਂ ਕੋਈ ਕਿਸੇ ਡਿਸਟ੍ਰਿਕਟ ਤੋਂ ਕਾਰੀਗਰ ਲੱਭੇ, ਅਤੇ ਫਿਰ ਉਹ ਗੁਰਦੁਆਰਾ ਉਸ ਵੇਲੇ ਉਹਨਾਂ ਦੀ ਇਹ ਗੱਲਾਂ ਜਦੋਂ ਹੁਣ ਕੁਇਜ ਕੰਪੀਟੀਸ਼ਨ ਉਹਨਾਂ ਨੇ ਕਿਹਾ, ਮੈਂ ਕਿਹਾ ਹਰ ਵੀਰ ਬਾਲ ਦਿਵਸ 'ਤੇ ਹਰ ਲੱਖਾਂ ਸਕੂਲ ਚਾਹੇ ਜੰਮੂ ਕਸ਼ਮੀਰ ਤੋਂ ਲੈ ਕੇ ਕੇਰਲਾ ਤੱਕ, ਉੱਦਣ ਉਹਨਾਂ ਦੇ ਨਾਂ 'ਤੇ ਕੁਇਜ ਕੰਪੀਟੀਸ਼ਨ, ਬੱਚਿਆਂ ਨੂੰ ਵੀ ਅਗਲੀ ਜਨਰੇਸ਼ਨਸ ਨੂੰ ਪਤਾ ਲੱਗੇ ਵੀ ਕਦ ਉਹ ਪੈਦਾ ਹੋਏ, ਕਦ ਉਹਨਾਂ ਦੀਆਂ ਸ਼ਹਾਦਤਾਂ ਹੋਈਆਂ, ਕਿ ਕੀ ਕਾਰਨ ਸੀ ਉਹ, ਨਾਲ ਆਰਟ ਕੰਪੀਟੀਸ਼ਨ ਹੋਣਗੇ, ਉਹਨਾਂ ਦੀਆਂ ਤਸਵੀਰਾਂ ਬਣਾਈਆਂ ਜਾਣਗੀਆਂ, ਹਰ ਬੱਚੇ ਦੇ ਜ਼ਿਹਨ 'ਚ ਬਣ ਜੂ, ਹਰ ਵੀ ਕਿਸੇ ਧਰਮ ਦਾ ਕੋਈ ਕੋਈ ਕੱਲ੍ਹ ਨੂੰ ਵੰਡ ਨਾ ਪਾ ਸਕੇ, ਅੱਜ ਹੀ ਹਰ ਦੇ ਜ਼ਿਹਨ 'ਚ ਵਸਾ ਦਿਓ ਗੱਲ ਵੀ ਇੱਕੋ ਅਸਨਾਤਨ, ਇਹ ਸੋਚ। ਅਤੇ ਇਸ ਕਰਕੇ ਉਹਨਾਂ ਦਾ ਕੋਈ ਗੱਲਾਂ ਤਾਂ ਤੁਸੀਂ ਬਹੁਤ ਨੇ ਕਰਨ ਵਾਲੀਆਂ, ਮੈਂ ਤਾਂ 10 ਸਾਲ ਰੋਜ਼ ਦੇਖਿਆ, ਰੋਜ਼ ਇਹਨਾਂ ਨੂੰ ਦੇਖਿਆ ਵੀ ਇਹ ਕੀ ਕੰਮ ਕਰਦੇ ਆ, ਕਿਵੇਂ ਕੰਮ ਕਰਦੇ ਆ, 7 ਵਜੇ ਸਵੇਰੇ ਰਾਤ ਦੇ 2 ਵਜੇ ਤੱਕ, ਚਾਹੇ ਪ੍ਰਾਈਮ ਮਿਨਿਸਟਰ ਸਾਹਿਬ ਨੇ, ਚਾਹੇ ਨੱਡਾ ਸਾਹਿਬ ਨੇ, ਚਾਹੇ ਅਮਿਤ ਸ਼ਾਹ ਜੀ ਨੇ, ਚਾਹੇ ਰਾਜਨਾਥ ਜੀ ਨੇ, ਚਾਹੇ ਗਡਕਰੀ ਸਾਹਿਬ ਨੇ, ਬਾਕੀਆਂ ਨੇ ਚਲੋ ਕਰਨਾ ਹੀ ਆ, ਉਹਨਾਂ ਦੀ ਹਿੰਮਤ ਨਹੀਂ ਕਿਸੇ ਦੀ ਨਾ ਕਰਨ, ਇਹ ਲੋਕ ਇਸੇ ਤਰੀਕੇ ਨਾਲ ਕੰਮ ਕਰਦੇ ਰਹਿੰਦੇ, ਇਹ ਕੋਈ ਮੁਕਾਬਲਾ ਕਰੂੰਗਾ, ਇਹ ਗੱਲਾਂ ਆਪਾਂ ਲੋਕਾਂ 'ਚ ਜਿੱਦਣ ਉਹਨਾਂ ਦੇ ਮਾਤਾ ਜੀ, ਉਹਨਾਂ ਤਾਂ ਅੱਗੇ ਪਿੱਛੇ ਕੋਈ ਹੈ ਹੀ ਮਾਤਾ ਜੀ, ਉਹ ਇਨਸਾਨ ਉਦਣ 9 ਵਜੇ ਉਹਨਾਂ ਨੇ ਬੰਦੇ ਭਾਰਤ ਦਾ ਟ੍ਰੇਨ ਦਾ ਕਿਸੇ ਸਟੇਟ 'ਚ, ਮੈਂ ਸਟੇਟ ਭੁੱਲ ਗਿਆ, ਉਦਘਾਟਨ ਕਰਨਾ ਸੀ, ਪਤਾ ਨਹੀਂ ਕਿਸੇ ਬੰਗਾਲ, ਅਤੇ 7 ਵਜੇ ਉਹ ਆਪਣੇ ਮਾਤਾ ਜੀ ਦਾ ਸਾਰਾ ਸੰਸਕਾਰ ਕਰਕੇ ਸਾਰਾ ਕੁਛ ਕਹਿ ਕੇ ਵੀ ਕੋਈ ਨਹੀਂ ਆਉਣਾ, ਉਸੇ ਤਰੀਕੇ ਨਾਲ ਵੀ ਜੇ ਅੱਜ ਗੱਲ ਤਾਂ ਕੁਛ ਵੀ ਨਹੀਂ, ਪਰ ਗੱਲ ਹੈ ਵੀ ਬਹੁਤ ਵੱਡੀ ਯਾਰ, ਅੱਜ ਮੈਂ ਉਦਘਾਟਨ ਨਾ ਕੀਤਾ ਟ੍ਰੇਨ ਦਾ, ਅਤੇ ਕੱਲ੍ਹ ਤੱਕ ਪਾਤਾ ਤਾਂ ਇੱਕ ਵਾਰ ਜਾਣ 'ਤੇ ਆਉਣ 'ਚ ਤਾਂ ਕਿੰਨਾ, ਉਹਨੂੰ ਆਪਾਂ ਚਾਹੇ ਛੋਟੀ ਜਿਹੀ ਗੱਲ ਮੰਨੀ, ਪਰ ਉਹ ਬੰਦੇ ਭਾਰਤ ਵੀ ਇੱਕ ਦਿਨ ਲੇਟ ਹੋ, ਮੇਰੇ ਮਦਦ ਕਰਕੇ ਨਾ, ਮੈਂ ਤਾਂ ਦੇਸ਼ ਲਈ, ਅਤੇ ਇਹ ਕਿਵੇਂ ਮੁਕਾਬਲਾ ਕਰੂਗਾ ਕੋਈ ਉਹਨਾਂ ਨਾਲ, ਚਾਹੇ ਕੋਈ ਉਹਨਾਂ ਦੀ ਪਾਰਟੀ 'ਚ ਹੈਗਾ ਨਹੀਂ ਹੈਗਾ, ਉਹ ਅਲੱਗ ਗੱਲ ਆ, ਪਰ ਇਹ ਚੀਜ਼ਾਂ ਹੈ ਭਾਈ, ਜਿਸ ਤੁਸੀਂ ਪਾਰਟੀ 'ਚ, ਅਸੀਂ ਤਾਂ ਜਿਵੇਂ ਕਹਿ ਰਹੇ ਸੀ ਵੀ ਹੁਣ ਮਹਿਲ ਬਣਿਆ ਹੋਇਆ, ਆ ਮਹਿਲ ਹੀ ਬਣਿਆ ਨਾ, ਬੀਜੇਪੀ ਦਾ ਮਹਿਲ ਬਣਿਆ, ਅਸੀਂ ਤਾਂ ਹੁਣ ਮਹਿਲ ਬਣੇ ਜੇ ਅੰਦਰ ਆਏ ਹਾਂ, ਬਣਾਉਣ ਵਾਲੇ ਤਾਂ ਤੁਸੀਂ ਸਾਰੇ ਪੁਰਾਣੇ, ਅਤੇ ਅਸੀਂ ਉਹ ਪਰਿਵਾਰ ਨੂੰ ਇਹ ਆ ਵੀ ਕਿਸ ਤਰੀਕੇ ਨਾਲ ਵੱਡਾ ਹੋਵੇ, ਕਿਸ ਤਰੀਕੇ ਨਾਲ ਹੋਰ ਤਕੜਾ ਹੋਵੇ, ਅੱਜ ਹੁਣੀ ਲਵਲੀ ਆਪਾਂ ਮੈਂ ਦੇਖ ਰਿਹਾ ਸੀ, ਲਵਲੀ ਵੀ ਅਸਤੀਫਾ ਦੇ ਗਿਆ, ਪਤਾ ਨਹੀਂ ਆਪਣਾ ਕਾਂਗਰਸ ਵਾਲਾ ਪ੍ਰਧਾਨ ਦਿੱਲੀ ਵਾਲਾ, ਪਤਾ ਹੀ ਨਹੀਂ ਕੀ ਕੁਛ ਹੋਣਾ ਹੋਵੇ, ਇਸ ਕਰਕੇ ਇਹ ਰਾਮ ਜੀ ਦੀ ਕਿਰਪਾ ਭਾਈ, ਜੈ ਸ਼੍ਰੀ ਰਾਮ, ਉਹਨਾਂ ਦੇ ਨਾਲ ਕੋਈ
ਮਿੱਟੂ ਜੀ ਕੋ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਤੇ ਵਾਕਈ ਕੋ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਇਹ ਉਹਨਾਂ ਦੀ ਉਹ ਕਿਰਪਾ ਹੈ, ਇਸ ਕਰਕੇ ਆਪਾਂ ਉਹ ਰੰਗ ਸਾਰੇ ਹੀ ਗੱਲ ਇਹ ਵੀ ਹੈ, ਲਾਲਚ ਵੀ ਆਪਣਾ। 10 ਸਾਲ ਤਾਂ ਆਪਾਂ ਕੁਛ ਨਹੀਂ ਕਰ ਸਕੇ, ਹੁਣ ਆਪਾਂ 5 ਸਾਲ ਫੇਰ ਕੰਧ ਤੇ ਹੀ ਲਿਖਿਆ ਵੀ ਜਿੱਥੇ ਆਪਾਂ ਨੂੰ ਨਾਲੇ ਆਪਣੀਆਂ 2-4 ਸੀਟਾਂ ਨੂੰ ਕੌਣ ਪੁੱਛਦਾ, ਹਿਮਾਚਲ ਦੀਆਂ, ਪੰਜਾਬ ਦੀਆਂ, ਉਹ ਜਿੱਥੇ 80 ਨੇ, ਜਿੱਥੇ 40 ਨੇ, 30-20 ਨੇ, ਉਹ ਰਾਜਸਥਾਨ, ਯੂਪੀ, ਗੁਜਰਾਤ, ਬਿਹਾਰ ਸਰਕਾਰ ਤਾਂ ਉਹੀ ਬਣਾ ਦਿੰਦਾ। ਇਸ ਕਰਕੇ ਆਪਾਂ ਤਾਂ ਆਪਣਾ ਯੋਗਦਾਨ ਪਾਉਣਾ ਭਾਈ, ਸਾਨੂੰ ਵੀ ਕੁਛ ਮਿਲ ਜੇ। ਨਹੀਂ ਪੰਜਾਬ ਤਾਂ ਤੁਹਾਨੂੰ ਪਤਾ ਜ਼ਹਿਰ ਖਾਣ ਨੂੰ ਵੀ ਪੈਸੇ ਹੈ ਨਹੀਂ, ਉਹ ਡਬਲ ਇੰਜਣ ਦੀ ਗੱਲ ਕਰਦੇ ਆ, ਸਾਡਾ ਇੰਜਣ ਆ ਜਿਹੜਾ ਮਾਂ ਉਹ ਤੂੰ ਨਹੀਂ ਮਾਰੀ ਜਾਂਦਾ, ਇੰਜਣ ਤਾਂ ਛੱਡੋ ਨਾ, ਪੋਲਿਊਸ਼ਨ ਵੀ ਨਾਲ ਕਰਦੇ। ਆਪਾਂ ਬਚਾਅ ਕਰੀਏ। ਰਾਣਾ ਜੀ ਇੱਕ ਨਵੀਂ ਗੱਲ ਹੋ ਗਈ ਕੱਲ੍ਹ, ਆ 2-4 ਦਿਨਾਂ ਮੀਡੀਆ ਨੇ, ਅੱਗੇ ਤੋਲਦੇ ਸੀ ਕੈਂਡੀਡੇਟ ਨੂੰ, ਕੋਈ ਸੇਬਾਂ ਨਾਲ ਤੋਲਦਾ ਸੀ, ਕੋਈ ਗੁਲਾਬ ਜਾਮਣਾਂ ਨਾਲ, ਕੋਈ ਲੱਡੂਆਂ ਨਾਲ, ਕੋਈ ਸਿੱਕਿਆਂ ਨਾਲ। ਇਹ ਸਾਡਾ ਇੱਥੋਂ ਆਮ ਆਦਮੀ ਦਾ ਕੈਂਡੀਡੇਟ ਹੈ, ਉਹਨੂੰ ਮੇਰੇ ਸ਼ੇਰਾਂ ਦੀ ਸ਼ਰਾਬ ਨਾਲ Thank you.